ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ ਪਰਸੋਂ ਸੋਰੀ 17 ਤਰੀਕ ਨੂੰ ਸ਼ਾਮ ਨੂੰ 8:30 ਵਜੇ ਦੇ ਕਰੀਬ ਸਾਡੇ ਪਾਸ ਬੀਬੀ ਰਮਨਦੀਪ ਕੌਰ, ਜਿਹਨੂੰ ਕਿ ਪਿੰਡ ਧਲੇਤਾ ਦੇ ਪਤਵੰਤੇ ਲੋਕਾਂ ਨੇ ਅਤੇ ਧਲੇਤਾ ਦੀ ਚੌਂਕੀ ਦੇ ਪੁਲਿਸ ਇੰਚਾਰਜ ਨੇ, ਗੁਰੂ ਅਮਰਦਾਸ ਬਿਰਧ ਆਸ਼ਰਮ ਵਿਖੇ ਇੱਕ ਵਿਆਹ ਹਾਲਤ ਵਿੱਚ ਛੱਡਿਆ ਸੀ, ਕਿਉਂਕਿ ਇਹ ਮੈਂਟਲੀ ਠੀਕ ਨਹੀਂ ਸਨ ਅਤੇ ਇੱਥੇ ਛੱਡ ਗਏ ਸੀ। ਅਤੇ ਅਸੀਂ ਆਪਣੇ ਆਸ਼ਰਮ ਵੱਲੋਂ ਇਸ ਬੀਬੀ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਅਪਲੋਡ ਕੀਤੀ ਸੀ ਅਤੇ ਉਹ ਸੋਸ਼ਲ ਮੀਡੀਆ ਦੇ ਕਾਰਨ ਹੀ ਉਹ ਵੀਡੀਓ ਵਾਇਰਲ ਹੋਈ ਅਤੇ ਇਹਦੇ ਪਰਿਵਾਰਕ ਮੈਂਬਰਾਂ ਦੇ ਕੋਲ ਪਹੁੰਚੀ, ਜਿੱਥੇ ਕਿ ਛਿਆਟ ਆ ਜਿਹੜਾ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੈ। ਅਤੇ ਉੱਥੋਂ ਇਹਦੇ ਪਰਿਵਾਰਕ ਮੈਂਬਰ ਅੱਜ ਮਿਤੀ 19/9/2019 ਨੂੰ ਉਸ ਬੀਬੀ ਨੂੰ ਲੈਣ ਵਾਸਤੇ ਉਹਨਾਂ ਦੇ ਸਿਸਟਰ, ਉਹਨਾਂ ਦੇ ਹਸਬੈਂਡ ਕਮਲਪ੍ਰੀਤ ਜੀ ਅਤੇ ਬਾਕੀ ਹੋਰ ਪਰਿਵਾਰਕ ਮੈਂਬਰ ਜਿਹੜੇ ਉਹਨੂੰ ਲੈਣ ਵਾਸਤੇ ਆਏ ਨੇ ਅਤੇ ਸਭ ਸਮੂਹ ਟਰੱਸਟੀ ਜਿੰਨੇ ਵੀ ਨੇ ਅੱਜ ਇਸ ਵੇਲੇ ਹਾਜ਼ਰ ਨੇ ਅਤੇ ਪਿੰਡ ਧਲੇਤਾਂ ਦੇ ਸੈਣੀ ਸਾਹਿਬ, ਜਿਨ੍ਹਾਂ ਨੇ ਬੜਾ ਉੱਦਮ ਕਰਕੇ ਇਸ ਬੀਬੀ ਨੂੰ ਪਹਿਲਾਂ ਸਾਂਭਿਆ, ਰੋਕਿਆ ਉੱਥੇ ਆਪਣੀ ਦੁਕਾਨ 'ਤੇ, ਅਤੇ ਬੜਾ ਉੱਦਮ ਕਰਕੇ ਇਹਨਾਂ ਨੇ ਆਸ਼ਰਮ ਪਹੁੰਚਾਉਣ ਦੇ ਲਈ ਬਹੁਤ ਵੱਡਾ ਵਸੀਲਾ ਕੀਤਾ ਅਤੇ ਜਿਹਦੇ ਕਰਕੇ ਬੀਬੀ ਜਿਹੜੀ ਆ ਉਹ ਮੁਸ਼ਕਲਾਂ ਤੋਂ ਬਚ ਕੇ ਆਪਣੇ ਪਰਿਵਾਰ ਵਿੱਚ ਜਾ ਰਹੀ ਹੈ। ਅਤੇ ਇਸੇ ਤਰ੍ਹਾਂ ਦੀ ਪ੍ਰੇਰਣਾ ਸਾਰੀ ਸੰਗਤ ਲਵੇ। ਕੋਈ ਵੀ ਇਨਸਾਨ ਜੇ ਅਗਿਆਤ ਮਿਲਦਾ, ਕੋਈ ਬੇਸਹਾਰਾ ਮਿਲਦਾ, ਉਹ ਇੱਦਾਂ ਦੇ ਸਥਾਨ 'ਤੇ ਛੱਡ ਦਿਓ ਜਿੱਥੇ ਉਹਨੂੰ ਸੁਰੱਖਿਆ ਮਿਲ ਸਕੇ ਅਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲ ਸਕੇ ਜਾਂ ਚੰਗਾ ਜੀਵਨ ਬਤੀਤ ਕਰ ਸਕੇ। ਸੋ ਫਿਰ ਇੱਕ ਵਾਰੀ ਮੈਂ ਦੱਸਣਾ ਚਾਹਾਂਗਾ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਅੱਜ ਉਹਨੂੰ ਬੀਬੀ ਰਮਨਦੀਪ ਕੌਰ ਨੂੰ ਲੈਣ ਆਏ ਨੇ ਅਤੇ ਸਾਰੇ ਟਰੱਸਟੀਆਂ ਦੀ ਹਾਜ਼ਰੀ ਦੇ ਵਿੱਚ, ਪਿੰਡ ਦੇ ਪਤਵੰਤਿਆਂ ਦੀ ਹਾਜ਼ਰੀ ਦੇ ਵਿੱਚ ਉਸ ਬੀਬੀ ਨੂੰ ਇਹਨਾਂ ਦੇ ਸਪੁਰਦ ਕਰ ਰਹੇ ਨੇ। ਇਹ ਉਹਨਾਂ ਦੇ ਪਤੀ ਜੀ ਖੜ੍ਹੇ ਨੇ ਕਮਲਪ੍ਰੀਤ ਜੀ ਅਤੇ ਇਹਨਾਂ ਦੇ ਸਿਸਟਰ ਨੇ ਅਤੇ ਬਾਕੀ ਰਿਸ਼ਤੇਦਾਰ ਨੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਗੁਰਦੁਆਰਾ ਅਕਾਲ ਤਖ਼ਤ ਸਾਹਿਬ ਜਿਹੜਾ ਕਿ ਗੁਰੂ ਅਮਰਦਾਸ ਬਿਰਧ ਆਸ਼ਰਮ ਵਿਖੇ ਹੈ ਅਤੇ ਇਸ ਸਥਾਨ 'ਤੇ ਉਹਨਾਂ ਨੂੰ ਅਸੀਂ ਉਸ ਪਰਿਵਾਰ ਨੂੰ ਇਹ ਸਪੁਰਦ ਕਰ ਰਹੇ ਹਾਂ। ਇਹ ਬੀਬੀ ਜਿਹੜੀ ਕਿ 2 ਦਿਨ ਪਹਿਲਾਂ ਸਾਡੇ ਪਾਸ ਆਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਨੂੰ ਵਟਸਐਪ 'ਤੇ ਵੀਡੀਓ ਆਈ ਹੈ, ਉਹ ਦੇਖ ਕੇ ਸਾਡੇ ਬੇਟੇ ਨੇ ਉਹਨਾਂ ਕਨੈਕਟ ਕੀਤਾ, ਫਿਰ ਸਾਨੂੰ ਪਾਈ ਹੈ, ਫਿਰ ਅਸੀਂ ਉੱਥੇ ਪਹੁੰਚ ਗਏ ਅਤੇ ਆਪਣੇ ਸਪੁਰਦ ਕਰਕੇ ਉਹਨਾਂ ਦਾ ਬਹੁਤ ਧੰਨਵਾਦ ਟਰੱਸਟ ਵਾਲਿਆਂ ਦਾ। ਅਤੇ ਕੇਸੀਆਂ ਆਏ ਸੀ ਗੁਰਦੁਆਰਾ ਸਾਹਿਬ ਤੋਂ ਮੈਂਟਲੀ ਐਕਸੈਂਟ ਹੋਣ ਕਰਕੇ, ਇਹ ਮਤਲਬ ਉੱਥੋਂ ਇਹਨਾਂ ਨੇ ਬੱਸ 'ਤੇ ਬਹਿਣਾ ਸੀ, ਭੁਲੇਖੇ ਨਾਲ ਹੋਰ ਕਿਸੇ ਬੱਸ 'ਤੇ ਬਹਿ ਗਏ, ਕਿਉਂਕਿ ਇਸ ਪਿੰਡ ਬੜਾ ਪਿੰਡ ਆ ਗਏ ਉੱਥੇ ਆਣ ਕੇ ਚੌ ਉੱਥੋਂ ਇਹਨਾਂ ਨੇ ਮਤਲਬ ਪਿੰਡ ਵਾਲਿਆਂ ਨੇ ਇੱਥੇ ਬਿਰਧ ਆਸ਼ਰਮ ਦੇ ਵਿੱਚ ਇਹਨਾਂ ਲਿਆਉਣ ਦਾ ਅਤੇ ਸੁਰੱਖਿਅਤ ਵੱਲੋਂ ਹੁਣ ਬਾਅਦ 'ਚ ਇਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ, ਉਹ ਸਾਨੂੰ ਪਤਾ ਲੱਗਾ, ਉਹ ਦੇਖ ਕੇ ਅਸੀਂ ਇੱਥੇ ਆਏ ਅਤੇ ਇਹਨਾਂ ਦਾ ਬਹੁਤ ਬਹੁਤ ਮਤਲਬ ਧੰਨਵਾਦ ਕਰਦੇ ਹਾਂ ਅਸੀਂ ਅਤੇ ਅਸੀਂ ਇਹਨਾਂ ਨੂੰ ਹੁਣ ਖੜ੍ਹਨ ਲੱਗੇ ਹਾਂ ਅਤੇ ਬਹੁਤ ਬਹੁਤ ਧੰਨਵਾਦ।